کیوں ہے تسے آپ سے سنے آجے ذرا ٹھیک پندرہ ویہ منٹہ بعد میری تقریر بھی موک جانی جے تے ویہ منٹہ بعد انشاءاللہ تعالیٰ اے سارا کافلہ مدینے جا کھڑونا ہے ذرا محبت نہ ذرا توجہ نہ سنے اینج پکڑ لیا بابے جی اور ٹردے ٹردے قریب آئے فرمایا ہوئے تو بادشاہ کہ جی میں آ فرمایا میرے اٹھ کیوں پکڑے نہیں اکھے جی تسی انہیں کعبے دے متولی فرمایا متولی ضرور ہاں پر کعبہ میرا تے نہیں اکھے کندہ آیا کہ رب دا تو فرمایا اٹھ کندے ابرا کہن لگا کہ تیرے فرمایا تینوں بادشاہ کنے بنایا اکھے میرے اینا منہ نالے نے فرمایا اے بھی لاٹ تے تم ہی لاٹ بھئی اے جا بادشاہ بنایا جنہوں ایتی اکل نہیں آتی بھی کعبہ رابدہ اوٹھ میرے بھدی بیٹھو ایک کہن لگا کہ بابا گھنیاں گلہ نہ کر اسی اوٹھ تاں چھڑنے ہیں تو کعبہ چھاڑ آپ نے فرمایا میرے اوٹھ مینو دے دیو او کعبہ کھڑا ہے کعبہ جانے تے کعبے آڑا جانے بابے نے پکڑ لے اوٹھ اجاڑی نو کیا جا چرا ہون بابا ٹوریا تے سدھا ٹردہ ٹردہ آیا کتھے جس کمرے چ بی بی آمنہ بیٹھی ہے سیدان طیبہ کمرے وچ بیٹھیاں نے دروازہ کھڑکایا اندروں آواز آئی اوے بوئے تے آن والا کون ہے فرمایا بیٹی آمینہ جلدی باہر آ سیدہ آمینہ باہر آیا فرمایا ابا جان کیویں پریشان ہو فرمایا بیٹی اڑایا ذرا بیت اللہ تک جانا ہے خانہ خدا تک جانا ہے حضرت بی بی آمینہ پاک حضرت عبداللہ پاک ٹردیاں خانہ کعبہ دے قریب آگئے عبداللہ دے قریب آگئے ہن حضرت عبدالمطلب بولے فرمایا بیٹی آمینہ ہن ہاتھ چک لے حضرت آمینہ نے ہاتھ چکے ادھر حضرت عبدالمطلب نے ہاتھ بلند کیتے تے عرض کیتی یا الہ العالمین مولا اج دشمن تیرے گھر نو ڈکن پیا دا ہے یا اللہ اج گھر نو بچا لے تینو واسطائی آمینہ دے پیٹاڑے بچے دا آمینہ دے پیٹاڑے بچے دا واسطہ ہے یا اللہ اج گھر نو بچا لے یا اللہ جی اج دشمن تیرا گھر دیکھ دیتا تے قیامت تک تیرے گھر دے ہاتھ چکی دے رہن گے لوگ گلا کر دے رہن گے آواز آئی اے گھبرا نہیں دشمن نو آ لین دے جے نشانے عبرت نہ بنا دیوا تے میں نو محمد دا رب کون رکھے گا لشکر ٹوریا پورا ادھر سدرہ تو بیٹھے جبریل نے بھی پار چھنڈے آواز آئی جبریل تیاریاں کدے بھی کرنے یا اللہ دشمن ٹور پہ فرمایا دشمن میرے تیاری تو بھی کرنے یا اللہ بلے بھی دینا نوازہ ہی لامنا فرمایا نہیں آج تو آڈے کل بندے نہیں مرانے یا اللہ کی حکم ہے فرمایا جڑی سمندر دے کنارے تے چڑی بیٹھی سمندر دے کنارے تھے آئے ابا بیل انہوں کہہ دیا دی نار دیا چڑیاں لے لوے اے جڑا میرا گھر ڈگن آن دے پہننا سمندر دے کنارے تو ہک ایک کنکری چک لیں
ਜਿਹੜਾ ਮੇਰਾ ਘਰ ਡੇਕਣ ਆਉਂਦੇ ਪੈਣਾ ਇਹ ਹਾਥੀਆਂ ਤੇ ਬਹਿ ਕੇ ਇਹ ਚਿੜੀਆਂ ਐਂ ਕੰਕਰ ਸਿਰ ਤੇ ਲਿਆ ਕੇ ਛੱਡਣਾ ਉਹਨਾਂ ਦਾ ਕੰਮ ਹੈ, ਇਹਨਾਂ ਨੂੰ ਬਿਲੇ ਲਾਣਾ ਮੇਰਾ ਕੰਮ ਹੈ। ਅੱਛਾ ਵੀ ਕੰਕਰਾਂ ਕੰਕਰ ਨਾਲ ਬੰਦੇ ਮਰ ਜਾਂਦੇ? ਆ ਬਾਬੀਲ ਦੇ ਮੂੰਹ ਚ ਨਿੱਕਾ ਜਿਹਾ ਕੰਕਰ ਹੈ, ਕਣਕ ਦੇ ਦਾਣੇ ਜਿੱਡਾ ਸਾਡੇ ਮਿਹਣੇ ਚ ਬੈ ਏਡਾ ਹੀ ਪੈਂਦਾ ਹੋਣਾ। ਤੁਸੀਂ ਜਰਾ ਬਾਗ ਪਤਨ ਦੇ ਨੇੜੇ ਰਹਿੰਦੇ ਹੋ, ਕੋਈ ਸ਼ੇਰ ਕੁਦਾ ਤਾਂ ਮੂੰਹ ਚ ਪੈ ਹੀ ਜਾਂਦਾ ਉਸ। ਬਾਬੀਲ ਦੇ ਕੰਕਰ ਹੈ, ਕਣਕ ਦੇ ਦਾਣੇ ਜਿੱਡਾ ਤੇ ਕਿੰਨੇ ਕੁ ਜ਼ੋਰ ਨਾਲ ਆਉਣਾ ਉਹਨਾਂ ਛੱਡਿਆ ਹੋਣਾ। ਆ ਮੇਰੇ ਰੱਬ ਦੀ ਪਾਵਰ ਵੇਖ, ਹਾਏ ਹਾਏ ਜਿੰਦੀ ਸ਼ਾਨ ਮੇਰੇ ਰੱਬ ਦੀ ਅਸਮਤ ਸਰਕਾਰ ਆਪਣੇ ਗੁਲਾਮਾਂ ਤੇ ਕਰਮ ਵੀ ਫਰਮਾਉਂਦੇ। ਸੋਹਣਿਆ ਤੁਸੀਂ ਕਦੇ ਤੇ ਵੇਖਣ ਲੱਗੇ ਹੋ, ਫਰਮਾਇਆ ਮੇਰਾ ਜਿਹੜਾ ਨੂਰ ਜਿਹੜੀ ਪਾਕ ਪੁਸ਼ਤ ਵਿੱਚੋਂ ਲੰਘ ਕੇ ਆਇਆ ਹੈ, ਮੈਂ ਉਹਨਾਂ ਪੁਸ਼ਤਾਂ ਨੂੰ ਵੀ ਜਾਣਨਾ ਵਾ। ਅੱਲਾਹ ਨੇ ਮੇਰੇ ਨਬੀ ਦਾ ਨੂਰ ਆਦਮ ਨੇ ਸਲਾਮ ਦੀ ਪੇਸ਼ਾਨੀ ਵਿੱਚ ਰੱਖਿਆ, ਉਹੀ ਨੂਰ ਹਜ਼ਰਤ ਅੰਮਾ ਹੱਵਾ ਵੱਲ ਮੁੰਤਕਿਲ ਹੋਇਆ, ਉਹੀ ਨੂਰ ਜਨਾਬੇ ਸ਼ੀਸ਼ ਨੇ ਸਲਾਮ ਵੱਲ, ਸ਼ੀਸ਼ ਦੇ ਬੇਟੇ ਅਨੂਸ਼ ਵੱਲ, ਅਨੂਸ਼ ਦੇ ਬੇਟੇ ਕੈਨਾਨ ਵੱਲ, ਕੈਨਾਨ ਦੇ ਬੇਟੇ ਮਲਾਹੀਲ ਵੱਲ, ਮਲਾਹੀਲ ਦੇ ਬੇਟੇ ਯਾਰੂ ਵੱਲ, ਯਾਰੂ ਦੇ ਬੇਟੇ ਅਨੂ ਵੱਲ, ਅਨੂ ਦੇ ਬੇਟੇ ਮੁਤਸ਼ਾਇਰ ਵੱਲ, ਮੁਤਸ਼ਾਇਰ ਦੇ ਬੇਟੇ ਲਾਮੀ ਵੱਲ, ਲਾਮੀ ਦੇ ਬੇਟੇ ਸ਼ਾਮ ਵੱਲ, ਸ਼ਾਮ ਦੇ ਬੇਟੇ ਅਰਫਿਕਸ਼ਾਦ, ਅਰਫਿਕਸ਼ਾਦ ਦੇ ਬੇਟੇ ਆਬਿਰ, ਆਬਿਰ ਦੇ ਬੇਟੇ ਫਾਹਿਸ਼, ਫਾਹਿਸ਼ ਦੇ ਬੇਟੇ ਰਊਫ, ਰਊਫ ਦੇ ਬੇਟੇ ਸੁਰੂਜ, ਸੁਰੂਜ ਦੇ ਬੇਟੇ ਨੂਹੂਰ, ਨੂਹੂਰ ਦੇ ਬੇਟੇ ਤਾਰੂ,
تارخ دے بیٹے سیدنا ابراہیم علیہ السلام سیدنا ابراہیم علیہ السلام دے بیٹے سیدنا اسماعیل علیہ السلام سیدنا اسماعیل علیہ السلام دے بیٹے قیدار قیدار دے بیٹے ہرمس ہرمس دے بیٹے سما سما دے بیٹے زاری زاری دے بیٹے ماہش ماہش دے بیٹے ناہش ناہش دے بیٹے جاہل جاہل دے بیٹے تاپی تاپی دے بیٹے یدلاف یدلاف دے بیٹے بغداد بغداد دے بیٹے خزا خزا دے بیٹے ناشر ناشر دے بیٹے عوام عوام دے بیٹے عبی عبی دے بیٹے قوال قوال دے بیٹے سالبا سالبا دے بیٹے سلیمان سلیمان دے بیٹے ہمیشہ ہمیشہ دے بیٹے عزر عزر دے بیٹے مزر مزر دے بیٹے عدنان عدنان دے بیٹے الیاس الیاس دے بیٹے مدرکہ مدرکہ دے بیٹے خزیمہ خزیمہ دے بیٹے کنینہ کنینہ دے بیٹے مالک مالک دے بیٹے فہر فہر دے بیٹے غالب غالب دے بیٹے لوئی لوئی دے بیٹے مرہ مرہ دے بیٹے کلاب کلاب دے بیٹے قصی قصی دے بیٹے عبد مناف دے بیٹے ہاشم ہاشم دے بیٹے عبدالمطلب عبدالمطلب دے بیٹے جناب عبداللہ جناب عبداللہ دے بیٹے جناب محمد الرسول نعرہ تکبیر نعرہ رسالت نعرہ تحقیق نعرہ حیدری اور اسے وجہ تو افضل شاہ اعلان گلی گلی کر رہے ہیں سانوں میں لگیا ہے عرب دا اور کسے دلوڑے نہیں اساں در در تو یارو کیوں مکیے اساں در در تو یارو کیوں مکیے سرکار دے گھر وچ تھوڑے اساں در در تو یارو کیوں مکیے اساں در در تو یارو کیوں مکیے پیر بلال صاحب اساں در در تو یارو کیوں مکیے سرکار دے گھر وچ تھوڑے توجہ ہے بھی تو کی کوئی نہیں توجہ
ਅੱਛਾ ਵਲੀ ਨੇ ਅੱਜ ਵੇਖ ਕੇ ਫਰਮਾਇਆ ਦੇ ਬਿੱਡੇ ਤੇ ਕੱਟਾ ਆਉਂਦੇ ਕੱਟੀ ਆਉਂਦੇ ਕੱਟਾ ਅੱਛਾ ਇੱਕ ਸਾਰਿਆਂ ਨਾਲੋਂ ਅੱਗੇ ਜਾਂਦੀ ਪਈ ਹੈ ਮੱਝ ਹਜ਼ੂਰ ਰਹਿੰਦੇ ਪੇਟ ਚ ਦੱਸੋ ਤਾਂ ਅਸੀਂ ਮੰਨੀਏ ਫਰਮਾਇਆ ਇੰਜ ਵੇਖ ਕੇ ਫਰਮਾਇਆ ਦੇ ਪੇਟ ਚ ਕੱਟਾ ਜੇ ਤੇ ਉਹ ਕਹਿਣ ਲੱਗਾ ਕਿ ਸਾਈਂ ਇਹ ਉਸੇ ਮੌਲਵੀ ਦੀ ਹੈ ਮੈਂ ਜਿਹੜਾ ਆਂਦਾ ਨਬੀ ਵੇਖਦਾ ਨਹੀਂ ਫਰਮਾਇਆ ਜਾ ਮੁੜ ਉਹਨੂੰ ਟਾਈਮ ਨਾਲ ਦੱਸ ਦੇ ਕੱਟੀ ਵਾਲੀ ਉਮੀਦ ਨਾ ਰੱਖੇ ਅਸੀਂ ਪਹਿਲੇ ਵੇਖੀ ਖੜੇ ਇਮਾਨਦਾਰੀ ਨਾਲ ਦੱਸ ਦਿਓ ਯੇ ਚਾਹੇ ਤੋ ਇਸ਼ਾ ਰੋਂ ਸੇ ਆਪਣੇ ਕਾਇ ਪਲਟੀ ਦੇ ਦੁਨੀਆ ਕੀ ਯੇ ਸ਼ਾਨ ਹੈ ਖਿਦਮਤ ਗਾਰੋਂ ਖਿਦਮਤ ਗਾਰੋਂ ਕੀ ਔਰ ਸਰਕਾਰ ਕਿਆਲ ਮੈਂ ਕਿਆ ਸਲਾਮਤ ਰੱਖੇ ਵੀ ਬੜਾ ਸੋਹਣਾ ਸੁਣਿਆ ਤੁਸੀਂ ਮੈਂ ਔਰ ਵੀ ਪੜ੍ਹਦਾ ਅੱਗੇ ਲੇਕਿਨ ਹੁਣ ਵਕਤ ਦੇ ਦਾਮਨ 'ਚ ਗੁੰਜਾਇਸ਼ ਨਹੀਂ ਹੈ ਕਿਉਂਕਿ ਬੇਲੀ ਲੰਗਰ ਸ਼ਰੀਫ ਵੀ ਲਿਆਵਣ ਵਾਲੇ ਹਨ ਅਤੇ ਆਪਾਂ ਲੰਗਰ ਵੀ ਤੁਸੀਂ ਸਾਰੇ ਬੇਲੀ ਸੱਜਣਾ ਹਜ਼ੂਰ ਦਾ ਖਾਣਾ ਹੈ ਅੱਲਾ ਇੱਜ਼ਤ ਦੇਵੇ ਅੱਲਾ ਤੁਹਾਡੇ ਵਿਹੜਿਆਂ ਨੂੰ ਸਲਾਮਤ ਰੱਖੇ ਚਲੋ ਪੀਰ ਸਾਹਿਬ ਮੈਨੂੰ ਜਿਹੜੀ ਗੱਲ ਸ਼ੇਰ ਆਖ ਦਿੱਤਾ ਚਲੋ ਮੈਂ ਪੜ੍ਹ ਦੇਵਾਂ ਪੀਰ ਗੁਲਾਮ ਹੈਦਰ ਸਾਹਿਬ ਮੇਰੇ ਬੇਲੀ ਵੀ ਹਨ ਮਿਹਰਬਾਨ ਵੀ ਬਿਸਮਿਲ੍ਲਾ ਮਿੱਠਾ ਮਦਨੀ ਉਹਨਾਂ ਨੂੰ ਸਲਾਮ ਜਿੰਨਾ ਮਿੱਠਾ ਮਦਨੀ ਉਹਨਾਂ ਨੂੰ ਸਲਾਮ ਜਿੰਨਾ ਐਵੇਂ ਛਟਾਕੀ ਕੁ ਜ਼ੋਰ ਲਾ ਲਓ ਘਣਾ ਨਹੀਂ ਕਿਉਂਕਿ ਰਾਤ ਰਾਤ 1-2 ਵਜੇ ਜ਼ੋਰ ਘਣਾ ਚੰਗਾ ਨਹੀਂ ਉਹ ਵੇਖੋ ਨਾ ਬਾਸੀਆਂ ਲੈਂਦੇ ਪੈਣ ਤੇ ਇੰਤਜ਼ਾਮੀਆਂ ਵਾਲੇ ਵੀ ਮੈਂ ਤੱਕ ਵੇਖਿਆ ਬਾਸੀ ਲੈਂਦੇ ਪੈਣ ਅਸੀਂ ਮੂੰਹ ਪੱਟਦੇ ਆ ਜਿਵੇਂ ਮੈਨੂੰ ਖਾਂਦੇ ਵੀ ਟਾਈਮ ਵੀ ਤੁਸੀਂ ਖੁਦ 1 ਵਜੇ ਦਿੱਤਾ ਹੈ ਮੈਂ ਤੇ ਉਕਾੜੇ ਤੋਂ ਅੱਗੇ ਤਕਰੀਬਨ 35-2 ਵਾਰ ਖਿਤਾਬ ਕਰਕੇ ਮੈਂ 11:30 ਵਜੇ ਤੇ ਪਹੁੰਚ ਗਿਆ ਸਾਢੇ 11 ਤੋਂ 5-10 ਮਿੰਟ ਕਿਉਂਕਿ ਮੇਰਾ ਸ਼ਡਿਊਲ ਜਿਹੜਾ ਬਣ ਇਹਨਾਂ ਵੀ ਰਾਤ ਫੋਨ ਤੇ ਮੈਨੂੰ ਰਾਤ ਸ਼ਾਹ ਜੀ ਤੁਹਾਡੀ 11 ਵਜੇ ਤਕਰੀਰ ਸ਼ੁਰੂ ਹੋ ਰਹੀ ਤੇ ਵਟਸਐਪ ਤੇ ਮੈਸੇਜ ਵੀ 11 ਵਜੇ ਤੁਸੀਂ ਅਪੜਨਾ ਹੈ ਮੈਂ ਅੱਗੇ ਬੇਲੀਆਂ ਨੂੰ ਆਉਂਦਾ ਪਿਆ ਮੈਂ ਖਾ ਲੇਟ ਹੋਏ ਖੜੇ ਅੱਧਾ ਪੌਣਾ ਘੰਟਾ ਬੇਲੀ ਰੋਸੀ ਨਾ ਜਾਵਾਂ ਜੇ ਮੈਂ ਉੱਥੋਂ ਗੱਡੀ ਤੋਂ ਲੱਥਾਂ ਤੇ 4 ਜਣੇ ਆ ਗਏ ਪੀਰ ਜੀ ਅਜੇ 3 ਬੈਠੇ ਮੌਲਵੀ ਹੋਰ ਲੱਭ ਲਓ ਅਗਲੇ ਸਾਲ ਜੋਗੇ 100 ਦਰਵੇਸ਼ਾਂ ਦਾ 1 ਬੂਹਾ ਬੰਦ 100 ਦਰ ਖੁੱਲ੍ਹਾ ਗੱਲ ਹਕੀਕਤ ਮੈਂ ਪੜ੍ਹਦਾ ਵੀ ਹੁੰਦਾ ਆਦੀ ਮੌਜ ਨਾਲ ਤੇ ਖਤਮ ਵੀ ਆਦੀ ਮੌਜ ਨਾਲ ਕਰਦਾ ਇੱਕ ਵਾਰੀ ਸੁਭਾਨ ਅੱਲਾ ਆਖਿਆ ਇੱਕ ਵਾਰੀ ਹੋਰ ਆਖ ਦੀ ਇੱਕ ਵਾਰੀ ਹੋਰ ਆਖ ਦੀ ਔਰ ਬਿਸਮਿਲ੍ਲਾ ਮਿੱਠਾ ਮਦਨੀ ਉਹ
ਉਹਨਾਂ ਨੂੰ ਸਲਾਮ ਜਿੰਨਾ ਤੁਸੀਂ ਬੋਲੋਗੇ ਤੇ ਮੈਂ ਅੱਗੇ ਬੋਲਾਂਗਾ ਬਿਸਮਿਲਲਾ ਮਿੱਠਾ ਮਦਨੀ ਉਹਨਾਂ ਨੂੰ ਸਲਾਮ ਜਿੰਨਾ ਹੱਥ ਚੁੱਕਿਆ ਜੇ ਹੱਥ ਚੁੱਕਿਆ ਜੇ ਬਿਸਮਿਲਲਾ ਮਿੱਠਾ ਮਦਨੀ ਉਹਨਾਂ ਨੂੰ ਸਲਾਮ ਜਿੰਨਾ ਬੇਟਾ ਬੈਠ ਕੇ ਬੈਠ ਕੇ ਬਿਸਮਿਲਲਾ ਮਿੱਠਾ ਮਦਨੀ ਉਹਨਾਂ ਨੂੰ ਸਲਾਮ ਜਿੰਨਾ ਡਿੱਠਾ ਮਦਨੀ ਉਹ ਮਿੱਠੇ ਮਦਨੀ ਤੇਰੇ ਨਾਮ ਸੋਹਣੇ ਮਿੱਠੇ ਮਦਨੀ ਤੇਰੇ ਨਾਮ ਸੋਹਣੇ ਨਾਲ ਤੇਰੇ ਹਸਨ ਹੁਸੈਨ ਸੋਹਣੇ ਬਿਸਮਿਲਲਾ ਮਿੱਠਾ ਮਦਨੀ ਉਹਨਾਂ ਨੂੰ ਸਲਾਮ ਜਿੰਨਾ ਉਹ ਮਿੱਠਾ ਮਦਨੀ ਫੜਿਆ ਮੁਹਾਰਾ ਮਿੱਠਾ ਮਦਨੀ ਫੜਿਆ ਮੁਹਾਰਾ ਪੁੱਠੀ ਦਾ ਚੀਤ ਆਇਆ ਬਹਾਰਾ ਬਿਸਮਿਲਲਾ ਸਲਾਮ ਜਿੰਨਾ ਅਮਿੱਠਾ ਮਦਨੀ ਤੇਰਾ ਨਾਮ ਚੁੰਮਾ ਕਿਵੇਂ ਜਿਵੇਂ ਰੱਬ ਦਾ ਕਲਾਮ ਚੁੰਮਾ ਬਿਸਮਿਲਲਾ ਮਿੱਠਾ ਮਦਨੀ ਉਹਨਾਂ ਨੂੰ ਸਲਾਮ ਜਿੰਨਾ ਅੱਲਾ ਸਲਾਮਤ ਰੱਖਿਆ ਸਾਡੇ ਬੱਚੇ ਹੋ ਇੰਤਜ਼ਾਮੀਆਂ ਦੇ ਭਾਈ ਹੋ ਬੇਟੇ ਹੋ ਦੋਸਤੋ ਅਗਰ ਖਤੀਬ ਨੂੰ ਤੁਸੀਂ ਰਾਤ 1 ਵਜੇ ਟਾਈਮ ਦਿਓ ਨਾ ਤਾਂ ਮੁੜੇ ਇਸ ਨਾਲੋਂ ਬਿਹਤਰ ਹੈ ਕਿਸੇ ਖਤੀਬ ਨੂੰ ਅਗਲੇ ਸਾਲ ਨਾ ਬੁਲਾਓ ਫਿਰ ਸਨਾ ਖਾਨ ਹੀ ਹੋਣੇ ਚਾਹੀਦੇ ਸਭ ਤੋਂ ਵੱਡੀ ਨਿਕਾਮੀ ਸਾਡੀ ਮਹਿਫਲਾਂ ਦੀ ਅੱਜ ਕੱਲ੍ਹ ਹੁੰਦੀ ਕਿ ਖਤੀਬ ਨੂੰ ਰਾਤ 1 ਵਜੇ 2 ਵਜੇ ਟਾਈਮ ਦੇ ਮੈਂ ਉਹਨਾਂ ਨੂੰ ਟਾਈਮ ਹੀ ਨਹੀਂ ਦਿੰਦਾ ਕਿ ਜਿਹੜੇ ਆਉਂਦੇ ਨਾ ਵੀ ਰਾਤ ਜਾਂ 12 ਤੋਂ ਸੂਈ ਲੱਗੀ ਨਹੀਂ ਉਹ ਕਿ ਬੋਲਾ ਅਗਲੇ ਦਿਨ ਕੱਟਣੀ ਪਏ ਸੀ ਆਪਾਂ ਮੈਂ 12 ਵਜੇ ਅੱਜ 5 ਮਿੰਟ ਹੋਏ ਤਕਰੀਰ ਨੂੰ ਤਾਂ ਮੈਂ ਛੱਡ ਦਿੱਤਾ ਮੈਂ ਕਿਹਾ ਮੈਂ ਨਹੀਂ ਕਰਦਾ ਵੀ 12 ਵਜੇ ਤੋਂ ਬਾਅਦ ਕੀ ਕਰੀ 7 ਵਜੇ ਨਮਾਜ਼ ਹੁੰਦੀ 7 ਤੋਂ ਬਾਅਦ ਕਿਤੇ ਮੈਂ ਘੰਟੇ ਵੀ 12 ਵਜਣੇ ਚੋਂ 5 ਘੰਟੇ ਜਨਾਤ ਖਾਨੀ ਤੁਸੀਂ ਪੜ੍ਹਾ ਸਕੇ ਅੱਲਾ ਸਲਾਮਤ ਰੱਖੇ ਤੁਹਾਡੀ ਮਹਿਫਲ ਵੀ ਕਾਮਯਾਬ ਹੈ ਅੱਲਾ ਤੁਹਾਨੂੰ ਇੱਜ਼ਤ ਅਤਾ ਫਰਮਾਏ ਸ਼ਾਨ ਅਤਾ ਫਰਮਾਏ ਰੁਤਬਾ ਅਤਾ ਫਰਮਾਏ ਕੋਈ ਵੀ ਮਹਿਮਾਨ ਹੋਵੇ ਉਸਨੂੰ ਵਕਤ ਤੇ ਟਾਈਮ ਦੇ ਤਾਂ ਕਿ ਉਹ ਪੜ੍ਹੇ ਇਸ ਕੌਮ ਨੂੰ ਸੁਣਾਵੇ ਇਹਨਾਂ ਵਿਚਾਰਿਆਂ ਵੀ ਸਫ਼ਰ ਕਰਨੇ ਹੁੰਦੇ ਨੇ ਪੀਰ ਪਿੰਡ ਦੂਰ ਦਰਾਜ ਇਲਾਕਿਆਂ 'ਚੋਂ ਬੱਚੇ ਮੈਨੂੰ ਨਜ਼ਰ ਆਉਂਦੇ ਪਏ ਨੇ ਉਹ ਮੂਸੇਵਾਲ ਤੋਂ ਅੱਗੇ ਆਏ ਬੈਠੇ ਕਿ ਉਹ ਵੇਖੋ ਪੀਰ ਗਨੀ ਤੋਂ ਅੱਗੇ ਆਏ ਬੈਠਣ ਸੁਣਨ ਵਾਸਤੇ ਅੱਲਾ ਇੱਜ਼ਤ ਅਤਾ ਫਰਮਾਏ ਜੀਓ ਤੋਂ ਐਸੇ ਜੀਓ ਕਿ ਹਰ ਸ਼ਖਸ ਇਹਤਰਾਮ ਕਰੇ ਮਰੋ ਤੋਂ ਐਸੇ ਮਰੋ ਕਿ ਦੁਨੀਆ ਤੋਂ ਮੈਂ ਸਲਾਮ ਕਰੇ ਬਾਬਾ ਜੀ ਨੂੰ ਸਲਾਮ ਹੋ ਰਹੇ ਨੇ ਕਿ ਨਹੀਂ ਜੀ ਅਗਲੇ ਦਿਨ ਸਾਡੇ ਮੁਲਕ ਦਾ ਬਾਦਸ਼ਾਹ ਮਰ ਗਿਆ ਜਿਹਦਾ ਨਾਂ ਸੀ ਮਮਨੂਨ ਹੁਸੈਨ ਸਦਰੇ ਪਾਕਿਸਤਾਨ ਵਾਲਾ ਜੀ ਤੁਹਾਡੇ ਹਾਫਜ਼ੇ ਬੜੇ ਕਮਜ਼ੋਰ ਹਨ ਤੁਸੀਂ ਬੜੀ ਜਲਦੀ ਭੁੱਲ ਜਾਂਦੇ ਹੋ ਉਹਨੇ ਕੀਤਾ ਕੀ ਸੀ ਗਾਜ਼ੀ ਮੁਮਤਾਜ਼ ਹੁਸੈਨ ਕਾਦਰੀ ਦੀ ਫਾਂਸੀ ਵਾਲੇ ਪੇਪਰ ਤੇ ਇਸ ਜ਼ਾਲਮ ਨੇ ਦਸਤਖਤ ਕੀਤੇ ਸਨ ਤੁਹਾਨੂੰ ਨਹੀਂ ਯਾਦ ਮੈਨੂੰ ਯਾਦ ਹੈ ਇਸ ਜ਼ਾਲਮ ਨੇ ਆਖਿਆ ਸੀ ਗਾਜ਼ੀ ਮੁਮਤਾਜ਼ ਹੁਸੈਨ ਨੂੰ ਫਾਂਸੀ ਲਾ ਦਿਓ ਅਗਲੇ ਦਿਨ ਮਰ ਗਿਆ ਤੇ ਜਨਾਜ਼ੇ 'ਚ 7 ਬੰਦੇ ਆਏ ਯਾਰ ਤੇਰੇ ਮੁਲਕ ਦਾ ਬਾਦਸ਼ਾਹ ਮਰਿਆ ਸਦਰ ਮਰਿਆ ਤੇ 7 ਬੰਦੇ ਜਨਾਜ਼ੇ ਨਾਲ ਜਾ ਖਾ ਇੱਕ ਲਾਹੌਰ ਦਾ ਕਲੰਦਰ ਵੀ ਟੁਰਿਆ ਵਾਹ ਜੀ ਵਾਹ ਕਿੰਨੇ ਕਰੋੜ ਬੰਦੇ ਆ ਵੀ ਪੌਣੇ 2 ਕਰੋੜ ਜਾਂ 1.5 ਕਰੋੜ ਇਹਨਾਂ ਮਸ਼ੀਨਾਂ ਲਾਈਆਂ ਸਨ ਗਿਣਤੀ ਵਾਲੀਆਂ ਵੀ ਬੰਦੇ ਗਿਣੀਏ ਮਸ਼ੀਨਾਂ ਜਵਾਬ ਦੇ ਗਈਆਂ ਉਹਨਾਂ ਕਹਿੰਦੇ ਨਹੀਂ ਗਿਣ ਸਕਦੇ ਜਾਓ ਦੁਨੀਆਂ ਦੀ ਤਾਰੀਖ ਦਾ ਸਭ ਤੋਂ ਬੜਾ ਜਨਾਜ਼ਾ ਬਾਬਾ ਜੀ ਦਾ ਹਾਏ ਹਾਏ ਤੇ ਫਿਰ ਬਾਬਾ ਵੀ ਗੈਰਤਮੰਦ ਤੇ ਪੁੱਤਰ ਵੀ ਗੈਰਤਮੰਦ ਤੇ ਕਿਬਲਾ ਗੁਰਾਇਆ ਸਭ ਮੈਨੂੰ ਇੰਜ ਕਹਿਣ ਦਿਓ ਰਿਜ਼ਵੀ ਦਾ ਰਿਜ਼ਵੀ ਬੇਟਾ
ਰਿਜ਼ਵੀ ਦਾ ਰਿਜ਼ਵੀ ਬੇਟਾ, ਰਿਜ਼ਵੀ ਦਾ ਰਿਜ਼ਵੀ ਬੇਟਾ, ਕਿਹੜਾ ਪੌਂਦਲੇ ਰੇ ਰਿਜ਼ਵੀ ਦਾ ਰਿਜ਼ਵੀ ਬੇਟਾ, ਰਿਜ਼ਵੀ ਤੁਸੀਂ ਵੀ ਪੜ੍ਹ ਲਓ ਜਿਹੜੇ ਰਿਜ਼ਵੀ ਨੂੰ ਮੰਨਣ ਵਾਲੇ ਹੋ, ਰਿਜ਼ਵੀ ਦਾ ਰਿਜ਼ਵੀ ਬੇਟਾ, ਰਿਜ਼ਵੀ ਦਾ ਰਿਜ਼ਵੀ ਬੇਟਾ, ਜਿਹੜਾ ਬੌਂਦਲੇ ਰੇ ਸ਼ਾਲਾ ਸਾਰੇ ਮੰਗੋ ਦੁਆਵਾਂ, ਸਾਰੇ ਮੰਗੋ ਦੁਆਵਾਂ, ਆਬਾਦ ਰਹਿ ਘਰਾਨਾ, ਰਿਜ਼ਵੀ ਦਾ ਰਿਜ਼ਵੀ ਬੇਟਾ, ਰਿਜ਼ਵੀ ਇੱਧਰ ਲਾਇਆ ਜੇ ਜ਼ਰਾ ਸਾਰੇ ਸਬਰੀ ਕੇ ਲਪੈ ਕੇ ਨਾਲ ਤਲਕ ਰੱਖਣ ਵਾਲੇ, ਰਿਜ਼ਵੀ ਦਾ ਰਿਜ਼ਵੀ ਬੇਟਾ, ਸਾਰੇ ਪੜੋ ਸਲਾਮ ਇਸ ਬੇੜੇ ਨੂੰ ਜਿੰਨੇ ਨਮੂਸਾ ਰਿਸਾਲਤ ਦੇ ਪੈਰਾਂ ਦੇ ਕੇ ਦੁਨੀਆ ਨੂੰ ਦੱਸਿਆ, ਹਰ ਛੇ ਛੱਡ ਸਕਦੇ ਹੈ ਪਰ ਮੁਹੰਮਦ ਦਾ ਪਿਆਰ ਤੇ ਮੁਹੰਮਦ ਦੀ ਇੱਜ਼ਤ ਨਹੀਂ ਛੋੜ ਸਕਦੇ, ਰਿਜ਼ਵੀ ਦਾ ਰਿਜ਼ਵੀ ਬੇਟਾ, ਰਿਜ਼ਵੀ ਦਾ ਰਿਜ਼ਵੀ।